सुबह सवेरे आज फिर धुंद शदी धुंद छा गई है और ये कैप्चर सीन करन वास्ते देखो मैं कित्थे आके बैठा होया सुबह सवेरे। YouTube दी दुनिया दोस्तों अस्सलाम वालेकुम। आज काफी दिनों बाद फिर इतनी ज्यादा धुंध आ गई और सूरज भी निकल लेकिन सारी रात ही तकरीबन जड़ा साफ मौसम रहा। इस टाइम सुबह सवेरे ही ज्यादा धुंध आ गई है, बाकी देखने हैं सूरज जितता है या धुंध जित पाती दोबारा सिर फिर। हाँ इधर साडा काका की करी जा रहा है। हैं हाँ की भी खांदा है ये, की भी खांदा काका है रोटी खाई जा रहा है काका। ठंडी मंजी उत्ते किवें बवाया होया ने काके नु तुसा। काफी दिन बाद फिर एक बार रिक्वेस्ट करने आ के साडे चैनल नु जरूर सब्सक्राइब करो, नाल लगे बेल आइकन नु प्रेस करके आल ते करो तानू ताके वीडियो साडी मिल सके। काफी सारे लोगों ने सब्सक्राइब कीता होया लेकिन कैंटीन नहीं प्रेस कीता होया, ठीक है ना। ते जेडे मेरे बहन भाई देख रहे आ पहली बारी देख रहे आ या मतलब है कि सानू रोज वाच करदे आ, वो जरूर अपना जरा ना नोटिफिकेशन चेक करा। अगर नहीं नोटिफिकेशन ऑन हो तो प्लीज जल्दी दस नोटिफिकेशन ऑन कर। कल पूछ रहे थे कि बच्चों का भी दस्या करो कि केंद्र केंद्र बच्चे है। देखो जी ए बच्चिया ने भाई दियाँ, ठीक है पहले भी सारे पता लेकिन जेडे भैन भाई नवे आते उन्होंने नहीं पता होंगे, लेकिन इन्होंने आपस ना आपस मतलब भैया भैन की ड्यूटियां लगिया होंगे ने कि भैन ने की करना है तो कि ने की छोटी की लगी ड्यूटी इनू संभालन से, ठीक है वड्डी ड्यूटी लगी आ झाड़ू फेरन ते, ऐस छोटी दी ड्यूटी लगी आ बर्तन धोण ते। ते जिस टाइम झाड़ू फेर जाना उस तो बाद बकरियां इन्ने कढ़णियां होंदियां। ऐ वेखो ना होनी बेचारी आई है ठंडे ठार हाथ करके ते साफ कर दी है भई है मानू। सुबह सवेरे जिहड़ा आटा गुन रहा सी ना वह बाई दा जी वड्डा बेटा है, उन्हें मतलब है कि इस नूं वड्डी भैण नूं कहा कि या तू आटा गुन ते या फिर पट्ठे कुतर, बल्कि उसने आख्या मैं आटा गुन के देना तू जिहड़ा ना पट्ठे कुतर के पा लै, तां करके फिर इसने सारे पट्ठे कट्टे आ और हजे तक उंजे ही पए आ, हजे तक डंगरां नूं पाया ही कोई नहीं, डंगर उवें देखदे पए। और ए बच्ची आ गई जी आजाद ख्याल, इहदा नां है आमना। लो जी सियासतदाना दा ना मतलब कि तलक हैगा, मिलां वालिआं नाल मिलां बंद हो गईआं, भाई साहब होरी बिस्तरे च हजे तक पए होए आ ਤੇ ਕੰਮ ਕਾਰ ਤੋਂ ਅਜੇ ਵਿਹਲੇ ਆ, ਕੋਈ ਨਹੀਂ ਕੰਮ ਕਾਰ ਫਿਰ ਇਹਨਾਂ ਦੀ ਉਡੀਕ ਰੱਖੀ ਬੈਠੇ ਆ ਕਿ ਜਦੋਂ ਇਹ ਕੰਮ ਤੇ ਨਿਕਲਣਗੇ ਫਿਰ ਇਹਨਾਂ ਨਾਲ ਹੀ ਨਿਕਲਾਂਗੇ, ਫਿਲਹਾਲ ਤੇ ਹੋਰ ਕੰਮ ਹੀ ਕੋਈ ਨਹੀਂ ਹੈਗੇ। 8 ਤਰੀਕ ਤੋਂ ਬਾਅਦ ਹੀ ਕੰਮ ਸਾਰੇ ਕਹਿੰਦੇ ਆ ਕਿ ਸ਼ੁਰੂ ਹੋਣਗੇ, ਜਿਹੜਾ ਨਾ ਕਮਾਨ ਦਾ ਵੈਸੇ ਵੀ ਔਰ ਪਰ ਹੁਣ ਸਿਆਸਤਦਾਨਾਂ ਦੇ ਪਿੱਛੇ ਲੋਕ ਭੱਜੇ ਨੇ, ਸਾਰੇ ਜ਼ਿੰਮੇਦਾਰ ਵੀ ਭੱਜੇ ਹੋਏ ਆ। 5 ਤਰੀਕ ਹੋ ਗਈ ਅਲਹਮਦੁਲਿਲਾ, 3 ਦਿਹਾੜੇ ਰਹਿ ਗਏ ਨੇ, ਤਕਰੀਬਨ 10-11 ਤੋਂ ਬਾਅਦ ਕੰਮ ਸ਼ੁਰੂ ਹੋ ਜਾਣਗੇ, ਉਹਨਾਂ ਚਿਰ ਫਿਰ ਕੋਪਰੇਟ ਕਰਨਾ ਪੈਣਾ, ਮਤਲਬ ਹੈ ਕਿ ਸਬਰ ਕਰਨਾ। ਸੁਬਹਾ ਸਵੇਰੇ 2 ਚੁੱਲ੍ਹੇ ਚੱਲਦੇ ਪਏ ਆ, ਇੱਕ ਤੇ ਆਸੀਆ ਬੈਠੀ ਹੋਈ ਆ ਨਾਸ਼ਤਾ ਬਣਾਉਣ ਦੂਵੇਂ ਨੂੰ ਸਾਹਮਣੇ ਹੋ ਕੇ, ਦੂਸਰਾ ਇੱਧਰ ਅੰਮੀ ਹੋਰੀ ਬਾਲ ਕੇ ਬੈਠੇ ਹੋਏ, ਇਹਨਾਂ ਨੇ ਆਪਣਾ ਨਾਸ਼ਤਾ ਬਣਾ ਲਿਆ ਲੇਕਿਨ ਆਸੀਆ ਦਾ ਚੁੱਲ੍ਹਾ ਨਹੀਂ ਜਲਦਾ ਪਿਆ, ਪਤਾ ਨਹੀਂ ਇਹਨੂੰ ਕੋਈ ਚੁੱਲ੍ਹੇ ਨੂੰ ਮਸਲਾ ਹੈ ਜਾਂ ਲੱਕੜੀਆਂ ਨੂੰ। ਲੱਕੜੀ ਵੀ ਨਹੀਂ ਬਲਦੀਆਂ। ਚੱਲ 2 ਰੋਟੀਆਂ ਪਕਾਣੀਆਂ ਇੱਥੇ ਪਕਾ ਲੈ, ਇਹ ਬਲਦਾ ਪਿਆ ਹੈਂ, ਕੋਲਾ ਨਹੀਂ ਖਲੋਂਦਾ ਤਾਂ ਨਹੀਂ ਬਲਦਾ, ਉਹੀ ਮਸਲਾ ਹੈ ਨਾ ਚੁੱਲ੍ਹੇ ਦਾ, ਇਸ ਚੁੱਲ੍ਹੇ ਤੇ ਬਣਾ ਲੈ ਜ਼ਰੂਰ, ਉੱਥੇ ਖਪਣਾ ਇੰਨਾ ਚਿਰ। ਇਹ ਹੁਣ ਖਾਲੀ ਪਿਆ ਹੋਇਆ, ਅੰਮੀ ਵੈਸੇ ਹੀ ਬਾਲ ਕੇ ਬੈਠੀ ਹੋਈ ਆ, ਇਹਦੇ ਲੈ ਕੇ ਆ ਜਾ। ਕੁੱਤਾ ਬੈਠਾ ਵੇਟ ਕਰਦਾ ਰੋਟੀ ਦਾ, ਅੰਬੂ ਕਹਿ ਰਿਹਾ ਕਿ ਆ ਕੇ ਅੱਗ ਬਾਲ ਤੇ ਫਿਰ ਤੈਨੂੰ ਰੋਟੀ ਮਿਲੇਗੀ, ਲੇਕਿਨ ਉਹਦਾ ਕੰਮ ਹੁੰਦਾ ਹੈ ਪਤਾ ਹੈ ਕਿ ਜਦੋਂ ਉਹਨੂੰ ਰੋਟੀ ਨਾ ਮਿਲੇ ਉਹ ਭੱਜਾ ਜਾਂਦਾ ਹੈ ਬਾਹਰ, ਐਵੇਂ ਲੰਘਦੇ ਟੱਪਦੇ ਬੰਦੇ ਨੂੰ ਪੌਕ ਕੇ ਤੇ ਆ ਜਾਂਦਾ, ਉਹ ਆਉਂਦਾ ਮੇਰੀ ਇੱਕ ਰੋਟੀ ਜਿਹੜੀ ਹੈ ਨਾ ਹੋ ਗਈ। ਬੱਕਰੇ ਦੀਆਂ ਅੱਖਾਂ ਬੜੀਆਂ ਖਰਾਬ ਹੋਈਆਂ ਪਈਆਂ ਕਿਉਂਕਿ ਬਿਮਾਰੀ ਜਿਹੜੀ ਹੈ ਨਾ ਸਾਰੇ ਜਾਨਵਰਾਂ ਨੂੰ ਤਕਰੀਬਨ ਲੱਗੀ ਹੋਈ, ਉੱਧਰ ਛੋਟੀਆਂ ਨੂੰ ਲੱਗੀ ਸੀ, ਇੱਕ ਵਿਚਾਰੀ ਅੱਲਾ ਨੂੰ ਪਿਆਰੀ ਹੋ ਗਈ, ਦੂਸਰੀ ਦੀਆਂ ਫਿਰ ਅੱਖਾਂ ਖਰਾਬ ਹੋਈਆਂ ਨੇ ਔਰ ਇਹਦੀਆਂ ਵੀ ਬਹੁਤ ਜ਼ਿਆਦਾ ਹੀ ਅੱਖਾਂ ਖਰਾਬ ਹੋਈਆਂ। ਮਾਸ਼ਾਅੱਲਾ ਧੁੱਪ ਬਹੁਤ ਖੂਬਸੂਰਤ ਨਿਕਲ ਆਈ ਹੈ ਔਰ ਕਾਕਾ ਵੀ ਸਾਹਮਣੇ ਬੈਠਾ ਆਪਣੀ ਚਾਚੀ ਕੋਲ ਇੰਜੋਏ ਕਰ ਰਿਹਾ ਹੈ, ਮੈਂ ਵੀ ਇੱਥੇ ਜਿਹੜਾ ਨਾ ਵਿੰਡੋ ਖੋਲ੍ਹ ਕੇ ਅਤੇ ਬਹਿ ਰਿਹਾ ਆਪਣੇ ਬੈੱਡ ਦੇ ਉੱਤੇ। ਸਰਦੀਆਂ 'ਚ ਕਿੰਨਾ ਸੋਹਣਾ ਇੱਥੇ ਵੈਸੇ ਮਾਹੌਲ ਬਣਿਆ ਹੋਇਆ ਹੈ, ਬੰਦਾ ਬਹਿ ਕੇ ਅੰਦਰ ਹੀ ਧੁੱਪ ਸੇਕ ਸਕਦਾ, ਗਰਮੀਆਂ 'ਚ ਜਦ ਸੂਰਜ ਹੈ ਸਾਈਡ 'ਤੇ ਹੋਵੇ ਅਤੇ ਠੰਡੀ ਹਵਾ ਵੀ ਚੱਪ ਸਕਦਾ ਹੈ ਨਾ, ਕੈਸਾ ਵੈਸੇ ਸਿਸਟਮ ਲੱਗਿਆ ਮਾਸ਼ਾਅੱਲਾ।
मशीन तो चालू बड़ा ही है बंदा चुप दी तो नहीं है सही है साइडा बरीक करके उत्तों सोने जे बना दे जरा इन्हें मम्मा दली हुण मुंडा बनया ठीक है मम्मा दली है देखी हुण चल के एक बार नाल चंगी तरह ठीक है ना किन्ने उस्ताज पैसे हो गए बड़े दिन बाद अपनी बकरियां को आए हैं सूरत हाल वेखने बीमार होई हैं सन बेचारियां तिन्ने ही हो लेले नु ही लग गया है नजला जे इंदी अखां वेख खराब हुई हैं बड़े कमजोर हो गए ने तैनू की है नजला लग गया तैनू ही हैं बेचारे खांसी भी नार लगी सी इन्होंने ठंड ठूंड मेरे ख्याल लग गई है सर्दी च भी भज के आ पानी तो डिग गया पता नहीं ज़्यादा पानी क्यों पीती जाते कल भी दसदी सी भाई सिस्टर के पानी बड़ा पी रहे ने जी दवाई तेन लिया दी है उन्हें दी ना या दूसरे सफेदे दे उबाल के ते ओ इनू पानी किसे तरह पिला उंज भी पी लेंदा पहले उबाल लेना चंगी तरह ते फिर ओनू मतलब कोसा कर लवे ते फिर ओनू पिला छड्डी हो सकदा उंदे नाल ठीक हो क्योंकि सफेदा जिहड़ा ना वाहेदाल होंदा जुकाम दा उंज ते ओने खाने कोई नहीं पत्ते वेखो किवें बकरियां पानी पींदियां ने सर ओ टप ते उमे त्रक्का होया पानी अगला वीर सक ठंडा पानी भी पिला पिला के खांसी हो गई है और निक्की भी किन्ना पानी पींदी है मम्मा दली अलिया उतर ना ला एक बारी नहीं यार गर्मी धुप वावा लगी है फिर खेलदा रवी ना पंप चला दे नवावा तेनू के नहीं क्यों हूं जाना कि नहीं वापस ये तू इत्थे तां ही रहना ना इन्ना नाल झूठे लई रखना हैं इन्ना खेलना है बाबा जी भी आया बकरियां नू पानी पिलाने लई पता नहीं अजकल बकरियां पानी इन्ना क्यों पींदियां वेख हुण सारियां उंदे पिछे पिछे भज्जियां जा रही मेरा ख्याल है लगदी ना हुण धुप वो चुभदी आ इस करके ना वेखो किवें सारियां पानी ते गईयां ने जिवें गर्मी च पींदियां ने तेनू की है ए ठीक नहीं हुई ये तो उवें ही लगी फिरदी है नु आखे च कोई सीरप वगैरह पाओ कोई पिया नहीं अबो सीरप जेड़ा भी है ना इंदी अखां च पाओ बेचारी उन्नू मां समझ के ना उंदे पीछे पीछे भज्जी जा रही है इस बकरी दे इंदी मां परा चली गई है बकर अबू बकर क्यों है तू वड्डा क्यों नहीं होंदा पिया जिड्डा दिन छाड़ के गए से ओडा किड्डा ही है हैं क्यों अबू बकर ओए वड्डा क्यों नहीं होंदा जिड्डा कदे छाड़ के गए से ना ओडा की है निका जिया हाँ जी तो उत्थू तो असी निकल आए सी क्योंकि अगले दिन भी असी वीडियो बना रहे सी ना उत्थे ते सिवल वर्दी दे विच पुलिस वाले फिरदे टुरदे जिहड़े ने साडे कोल पहुंच आए सी फिर वो इन्वेस्टिगेशन करन लग गए भी कौन हो कित्थों आए हो की कर रहे हो ते मतलब बड़े तरह तरह के सवालात कीते उन्हां आखिया भी तुसी मतलब एक ना तुहाडा कोई गैर रस्मी मतलब इत्थे कोई तल्लक है या जो भी मतलब एक ना उन्हां गलत गलत सोचिया इस करके मैं आखिया भी इत्थे वीडियो बनाना ज़रा नामुनासिब जिहा है ते अगर असी उत्थे कोल ही बह के बनांदे ते उत्थे बच्चियां दा शोर बड़ा हैगा सी ऐ जगह अपने अल्लू ते अच्छी वेखी है लोकेशन अच्छी बेहतरीन हैगी और साडा पिंड भी सामने नज़र आ रहा ते इत्थे मैं आके बह के जिहड़ा ना कुछ चंद गल्लां तुहाडे नाल गल कर लईए सब तो पहले तो मैं दसीए कि उन्हां पुलिस वालियां तो बड़ी मुश्किल असां जान छडाई सी क्योंकि उन्हां नूं आख्या सी वी अगर तुसी नहीं इस गल नूं तस्लीम करदे कि असी मियां बीवी नहीं हैगे ते तुहानूं भाई साहब असी निकाह नामा दिखा दें ठीक है गवाह दिखा दें तो अपने आई डी कार्ड दिखा दें लेकिन साढ़े को है कोई चीज़ भी नहीं सी हैगी तो उस टाइम फिर उन्होंने आखिया भी चलो ठीक है तुसी जो कर दे करी जाओ असी वैसे वीडियो वगैरह बना रहे थे तो तू आ गए देखिया ही होना कि असी कट कट के वीडियो ता करके बनाईए कि
ਸਾਡੀ ਮਤਲਬ ਜਾਨ ਹੀ ਨਹੀਂ ਛੱਡਦੇ ਪਏ, ਠੀਕ ਹੈ ਨਾ, ਬੜੀ ਇਨਵੈਸਟੀਗੇਸ਼ਨ ਕਰ ਰਹੇ ਸੀ। ਹੁਣ ਮੈਂ ਬੇਗਮ ਸਾਹਿਬਾ ਨੂੰ ਇਹ ਹੀ ਆਖਿਆ ਕਿ ਜਿਹੜਾ ਨਾ ਨਿਕਾਹ ਨਾਮਾ ਫੋਟੋ ਚੈੱਕ ਕਰਾ ਕੇ ਲਾ ਤੇ ਕਾਰਡ ਦੀਆਂ ਆਪ ਦੇ ਆਈਡੀ ਕਾਰਡ ਦੇ ਮੇਰੀ ਵੀ, ਅਸੀਂ ਮਤਲਬ ਹਰ ਚੀਜ਼ ਤੇ ਨਾਲ ਲੈ ਕੇ ਟੁਰਨੂ ਰਹੇ, ਠੀਕ ਹੈ ਨਾ, ਤੇ ਹੁਣ ਮੋਬਾਈਲ ਦੇ ਵਿੱਚ ਹੀ ਆਪਾਂ ਨਾ ਨਿਕਾਹ ਨਾਮੇ ਦੀ ਫੋਟੋ ਤੇ ਦੂਸਰਾ ਜਿਹੜਾ ਆਈਡੀ ਕਾਰਡ ਦੀਆਂ ਫੋਟੋਆਂ ਰੱਖ ਲਈਏ, ਕਿਉਂਕਿ ਅਸੀਂ ਉਹਨੇ ਦੋਵੇਂ ਇਕੱਲੇ, ਠੀਕ ਹੈ ਨਾ। ਲੋਕ ਇਸ ਗੱਲ ਨੂੰ ਫਿਰ ਤਸਲੀਮ ਨਹੀਂ ਕਰਦੇ ਹੈਗੇ, ਠੀਕ ਹੈ ਨਾ, ਤੇ ਸ਼ੁਕਰ ਹੈ ਉਸ ਦਿਨ ਦਾ ਕਿ ਅੱਬੂ ਵੀ ਕੋਲ ਹੈਗੇ ਸੀ, ਤੇ ਇਸ ਕਰਕੇ ਫਿਰ ਜਿਹੜਾ ਨਾ ਸਾਡੀ ਜਾਨ ਛੁੱਟ ਗਈ, ਵਰਨਾ ਸਾਡੇ ਕੋਲ ਵੈਸੇ ਕੋਈ ਚੀਜ਼ ਨਹੀਂ ਰਹਿ ਗਈ ਸੀ। ਜਿਸ ਟਾਈਮ ਅਸੀਂ ਨਾਂ ਲਿਆ ਨਾ ਬਈ, ਅਸੀਂ ਤੁਹਾਨੂੰ ਪਰੂਫ ਦਿਖਾ ਦਿੰਦੇ, ਉਸ ਟਾਈਮ ਫਿਰ ਉਹਨਾਂ ਦੂਸਰਿਆਂ ਨੇ ਆਖਿਆ ਵੀ ਚੱਲ ਠੀਕ ਹੈ ਤੁਸੀਂ ਜੋ ਕਰਦੇ ਹੋ ਕਰੀ ਜਾਓ, ਲੇਕਿਨ ਅਸੀਂ ਇਸ ਵਾਸਤੇ ਇਨਵੈਸਟੀਗੇਸ਼ਨ ਕਰਨ ਆਏ ਹਾਂ ਕਿ ਇੱਥੇ ਇਸ ਤਰ੍ਹਾਂ ਦੇ ਬਹੁਤ ਹੀ ਗਲਤ ਜਿਹੜੇ ਨਾ ਕੰਮ ਚੱਲਦੇ ਹੈਗੇ। ਕੱਲ੍ਹ ਦਾ ਟਾਈਮ ਫਿਰ ਹੋ ਚੁੱਕਿਆ, ਸ਼ਾਮ ਪਾਉਂਦੀ ਪਈ ਆ, ਔਰ ਇਹਦੇ ਵਿੱਚ ਵੀ ਗੈਸ ਬਿਲਕੁਲ ਹੀ ਥੋੜ੍ਹਾ ਹੈਗਾ। ਮੈਂ ਆਖਿਆ ਆਸੀਆ ਬੇਗਮ ਨੂੰ, ਮੈਂ ਕਿਹਾ ਬਈ ਆਹ ਸਾਰਾ ਸਮਾਨ ਜਿਹੜਾ ਨਾ ਅੰਮੀ ਨੂੰ ਦੇ ਛੱਡ, ਤਾਂ ਕਿ ਅਸੀਂ ਜਿਹੜਾ ਲੱਕੜੀ ਕੱਟ ਕੇ ਕਿਤੋਂ ਲੈ ਆਈਏ ਥੋੜ੍ਹੀਆਂ ਬਹੁਤੀਆਂ, ਅਤੇ ਅੰਮੀ ਥੋੜ੍ਹੇ ਜਿਹੇ ਪਕਾ ਲੈਂਦੀ, ਇੰਨਾ ਕੁ ਤਾਂ ਗੈਸ ਹੋਣਾ ਨਾ ਤਕਰੀਬਨ, ਵੇਖਦੇ ਹਾਂ ਕਿੰਨਾ ਕੁ ਹੈਗਾ, ਕੋਈ ਕਿਲੋ ਸਾਰਾ ਹੈਗਾ ਤਕਰੀਬਨ, ਇਹ 3-4 ਦਿਨਾਂ ਦਾ ਹੈ ਵੈਸੇ, ਇਹਦੇ ਤੋਂ ਨਾ ਕੋਸ਼ਿਸ਼ ਕਰਨੇ ਆ ਥੋੜ੍ਹਾ ਬਹੁਤ ਇਹਨੂੰ ਇਸਤੇਮਾਲ ਕਰਨ ਦੀ, ਠੀਕ ਹੈ ਨਾ, ਅਤੇ ਆਪਾਂ ਲੱਕੜੀਆਂ ਲੈ ਆਈਏ ਅਤੇ ਅੰਮੀ ਨੂੰ ਫੜਾ ਦੇ ਸਾਰਾ ਸਮਾਨ। ਅੰਮੀ ਇੱਥੇ ਆ ਜਾਓ, ਹੈ ਅੰਮੀ ਇੱਥੇ ਆ ਜਾ, ਤੂੰ ਪਕਾ ਨਾ, ਤੂੰ ਪਕਾ ਅਤੇ ਅਸੀਂ ਲੈ ਆਈਏ, ਇਹ ਹੀ ਸਾਡੇ ਕੋਲ ਥੋੜ੍ਹੀਆਂ ਜਿਹੀਆਂ ਲੱਕੜੀਆਂ ਲੈ ਰਹਿ ਗਈਆਂ, ਕੱਲ੍ਹ ਅਸੀਂ ਲਿਆਂਦੀਆਂ ਬਿਲਕੁਲ ਥੋੜ੍ਹੀਆਂ, ਅਤੇ ਜਿਹੜੀਆਂ ਪਹਿਲੇ ਸੀ ਉਹ ਸਾਰੀਆਂ ਇਸਤੇਮਾਲ ਹੋ ਗਈਆਂ। ਕੀਤੀ ਗਲਤੀ ਹੈ ਉੱਥੋਂ ਅੱਬੂ ਵੱਲੋਂ ਕੋਈ ਥੋੜ੍ਹੀਆਂ ਬਹੁਤੀਆਂ ਲੈ ਆਉਂਦੇ ਨੇ, ਚਲੋ ਕਿਦੋਂ ਵੇਖ ਲਿਓ, ਚਲੋ ਕਿਹੜੇ ਪਾਸੇ ਨਿਕਲਿਆ, ਨਹਿਰ 'ਤੇ ਚਲੀਏ, ਚਲੋ ਉੱਥੋਂ ਹੀ ਲੈ ਆਉਂਦੇ ਹਾਂ। ਉੱਥੋਂ ਇੱਕ ਤਾਂ ਸਰਕਾਰੀ ਹੈਗੀਆਂ ਲੱਕੜੀਆਂ, ਉੱਥੋਂ ਕੋਈ ਮਨਾ ਕਰਾਉਣਾ ਕੋਈ ਨਹੀਂ, ਮਤਲਬ ਨਹਿਰ ਦੇ ਉੱਤੇ ਕਾਫੀ ਸਾਰੇ ਜਿਹੜੇ ਨੇ ਹੁੰਦੇ ਨਾ ਪਾੜੀ ਕਿੱਕਰ, ਉਹ ਬਹੁਤ ਜ਼ਿਆਦਾ ਹੁੰਦੇ ਆ, ਉੱਥੋਂ ਕੋਈ ਸੁੱਕੀਆਂ ਗਿੱਲੀਆਂ ਜਿਹੜੀਆਂ ਵੇਖ ਕੇ ਝਾੜ ਜੋੜ ਕੇ ਥੋੜ੍ਹੀਆਂ ਜਿਹੀਆਂ ਲੈ ਆਓ। ਲਓ ਜੀ ਲੱਕੜੀਆਂ ਲੈ ਕੇ ਅਸੀਂ ਘਰ ਪਹੁੰਚ ਆਏ ਹਾਂ, ਲੇਕਿਨ ਵੀਡੀਓ ਸਾਡੀ ਅਨਕੰਪਲੀਟ ਰਹਿ ਗਈ, ਇਨਸ਼ਾਅੱਲਾ ਵੀਡੀਓ ਕੰਪਲੀਟ ਹੀ ਕਰਾਂਗੇ। ਹੁਣ ਨਮਾਜ਼ ਨਮੂਜ਼ ਪੜ੍ਹ ਲਈ, ਫਿਰ ਇਸ ਤੋਂ ਬਾਅਦ ਹਾਂ ਲੱਕੜੀਆਂ ਬਾਕੀ ਸਾਨੂੰ ਸੁੱਕੀਆਂ ਵਾਹ ਵਾਹ ਲੱਭ ਗਈਆਂ ਨੇ, ਵੇਖੋ ਸਾਰੀਆਂ ਹੀ ਸੁੱਕੀਆਂ ਨੇ। ਅੱਜ ਦੀ ਵੀਡੀਓ ਸਾਡੀ ਜਿਹੜੀ ਅਨਕੰਪਲੀਟ ਹੀ ਰਹਿ ਗਈ ਹੈ, ਕਿਉਂਕਿ ਸਾਡਾ ਵੀਡੀਓ ਦਾ ਟੋਪਿਕ ਹੋਰ ਹੈਗਾ ਸੀ ਅਤੇ ਵੀਡੀਓ ਪੂਰੀ ਨਹੀਂ ਬਣ ਪਾਈ, ਠੀਕ ਹੈ ਨਾ, ਕੱਲ੍ਹ ਇਨਸ਼ਾਅੱਲਾ ਉਸ ਟੋਪਿਕ 'ਤੇ ਵੀਡੀਓ ਬਣਾਵਾਂਗੇ, ਕਿਉਂਕਿ ਵਿੱਚੋਂ ਪੁਲਿਸੀਆਂ ਨੇ ਸਾਨੂੰ ਜਿਹੜਾ ਨਾ ਤੰਗ ਕਰਨਾ ਸ਼ੁਰੂ ਕਰ ਦਿੱਤਾ, ਸਾਨੂੰ ਹੀ ਨਹੀਂ ਸੀ ਪਤਾ, ਮੈਂ ਤਾਂ ਮਤਲਬ ਆਪ ਉਹਦੇ ਗੱਲ ਪੈ ਚੱਲਾ ਸੀ, ਠੀਕ ਹੈ ਨਾ, ਸਿੱਧੀ ਗੱਲ ਹੈ, ਕਿਉਂਕਿ ਵੇਖੋ ਨਾ ਬੰਦਾ ਆਪਣੇ ਜ਼ਿਹਨ ਮੁਤਾਬਿਕ ਬੈਠਾ ਹੋਇਆ, ਕਿਸੇ ਤਰ੍ਹਾਂ ਹੀ ਬੈਠਾ ਹੋਇਆ, ਅਤੇ ਯਕਦਮ ਜਦੋਂ ਉੱਤੋਂ ਕੋਈ ਸਿਵਲ ਵਰਦੀ 'ਚ ਆ ਜਾਂਦਾ, ਹੁਣ ਸਾਨੂੰ ਕੀ ਪਤਾ ਵੀ ਅਫਸਰ ਆ ਕੌਣ ਹੈ ਕੌਣ ਨਹੀਂ ਹੈਗਾ, ਸਾਰਾ ਕੰਮ ਯਾਨੀ ਕਿ ਨਾ ਉਹਨੇ ਖਰਾਬ ਕਰ ਦਿੱਤਾ ਆਣ ਕੇ, ਅਤੇ ਉਹ ਇਸ ਤਰ੍ਹਾਂ ਬੋਲਿਆ ਨਾ ਜਿਸ ਤਰ੍ਹਾਂ ਕਿ ਸਾਡੇ ਉੱਤੇ ਨਾ ਬੜਾ ਵੱਡਾ ਅਫਸਰ ਲੱਗਾ, ਜੱਜ ਲੱਗਾ ਹੈ, ਬੰਦ ਕਰ ਮੋਬਾਈਲ, ਕੀ ਕਰ ਰਹੇ ਹੋ, ਕੌਣ ਹੋ, ਕਿੱਥੋਂ ਆਏ ਹੋ, ਕੀ ਇੱਥੇ ਕਰਦੇ ਪਏ ਹੋ, ਫਿਰ ਉੱਥੋਂ ਮਤਲਬ ਇੱਕ ਵੀਡੀਓ ਸਾਡੀ ਜਿਹੜੀ ਨਾ ਉਹ ਸਕਿੱਪ ਹੋ ਗਈ ਹੈ, ਮਤਲਬ ਕਿ ਮੇਰਾ ਦਿਲ ਹੀ ਨਹੀਂ ਕੀਤਾ ਕਿ ਉਹ ਮੈਂ ਕੋਈ ਪਾਰਟ ਐਸਾ ਵੀ ਜਿਹੜਾ ਨਾ ਲਾ ਛੱਡਾਂ, ਠੀਕ ਹੈ ਨਾ, ਬਾਕੀ ਜਿਸ ਟੋਪਿਕ 'ਤੇ ਵੀਡੀਓ ਬਣਨੀਆਂ ਨੇ ਸਾਰਾ ਮੂਡ ਹੀ ਮੂਡ ਦਾ ਹਿੱਸਾ ਤੀਆ ਨਾਸ ਉਹਨੇ ਫੇਰ ਦਿੱਤਾ। ਇਨਸ਼ਾਅੱਲਾ ਜਿਹੜੀ ਨਾ ਨੈਕਸਟ ਵੀਡੀਓ ਅਸੀਂ ਇਸ ਟੋਪਿਕ 'ਤੇ ਬਣਾਵਾਂਗੇ ਕਿ ਅਸੀਂ ਅੱਜ ਦੀ ਵੀਡੀਓ ਦਾ ਟੋਪਿਕ ਹੈ ਕੀ ਸੀ ਅਤੇ ਚੇਂਜ ਕਿਸ ਤਰੀਕੇ ਨਾਲ ਹੋ ਗਿਆ, ਠੀਕ ਹੈ ਨਾ, ਅਤੇ ਬਾਕੀ ਹੁਣ ਸਾਡਾ ਵਲੌਗ ਇੱਥੇ ਐਂਡ ਹੁੰਦਾ, ਮਜ਼ੀਦ ਤਾਂ ਹੁਣ ਅਸੀਂ ਕੁਝ ਸ਼ੇਅਰਿੰਗ ਕਰ ਨਹੀਂ ਪਾਵਾਂਗੇ, ਠੀਕ ਹੈ, ਅਤੇ ਵੀਡੀਓ ਵੈਸੇ ਮੈਂ ਉਹ ਥੋੜ੍ਹੀ ਬਹੁਤੀ ਬਣਾਈ ਹੈਗੀ ਉਸ ਟੋਪਿਕ 'ਤੇ, ਜੋ ਕਿ ਅਸੀਂ ਕਲਿੱਪ ਵਗੈਰਾ ਇਸ ਵੀਡੀਓ 'ਚ ਨਹੀਂ ਐਡ ਕੀਤੇ, ਇਨਸ਼ਾਅੱਲਾ ਅਗਲੀ ਵੀਡੀਓ 'ਚ ਉਹ ਐਡ ਕਰਕੇ ਤੁਹਾਨੂੰ ਦੱਸਾਂਗੇ, ਠੀਕ ਹੈ ਨਾ, ਅਤੇ ਹੁਣ ਇਜਾਜ਼ਤ ਦਿਓ, ਅੱਲਾ ਹਾਫਿਜ਼।